संतोख सिंह ने भाई संतोख सिंह ने सूरज प्रकाश ग्रंथ च लिखिया है कि माई भागो गुरु गोबिंद सिंह कोल गई ओदी अवस्था एही जी बन गई उन्हें बस्त्र उतारते यह लिखिया ते मैं पिछे जे इस गल दा रौला पाया भी माई भागो नू बदनाम ना करो ये जेड़ा इतिहास लिखिया गलत लिखिया एक गल थोड़ा गलत लिखी है इन्ना कुछ गलत सुनाया गुरु साहब तो रज रज बदले ले है जिन्हां दे विरुद्ध थोक थोक के स्टेटमेंटा देंदे रहे है बोलते रहे है गुरु ग्रंथ साहब दे विच जिहड़ियां जिहड़ियां गल्लां ते गुरु साहब उटांकण करते रहे है गुरु साहब ने सख्ती दे नाल जिहड़ियां गल्लां नूं मना कीता है पुजारी सिस्टम ने गुरु साहब दे नां ते उह गल्लां लिख दित्तियां गुरु साहब रोकते रहे गुरु साहब ने कहा मरण तो बाद कोई श्राद्ध सरूद नहीं कराने पर सूरज प्रकाश लिखिया गुरु नानक अपने पिता का श्राद्ध करने दोबारा जिउंदे हो गए कहिंदे शरीर छड्डता माता जी ने बेनती की आके जी तुसी पिता जी का श्राद्ध है कल नूं कहिंदे फिर महाराज वापस आ गए फिर वह अपने पिता का श्राद्ध पा के फिर शरीर छड्डिया बाणी च लिखिया श्राद्ध पाउणे नहीं सब गल्लां बकवास ने मरिया तक कोई चीज नहीं पहुंचती जीवित पितर ना मन है कोई मुए श्राद्ध कराही बाणी च कुछ होर लिखिया गुरु साहब आप होर करनगे कुछ वो साडे वर्गे असीं भी कहिंदे कुछ होर है ते करदे कुछ इदां कर सकदे आ किते लिखिया है कि गुरु साहब अपने पिता का श्राद्ध पाउण लई फिर जिउंदे हो गए इहो जिहा कुछ बहुत इतिहास विच लिखिया गुरबाणी दे विच जो लिखिया इहनू कट्टण वास्ते साडा इतिहास ही इहो जिहा बणाता हुण गुरबाणी बारे सानू समझ घट है ते ज्यादा जिहड़ा अज तक सुणियां साखियां उह दवाना जी सुणियां साखियां कित्थों सुणियां बाबिआं तों अज तक जिन्नी सिखी है एंद एंद समें दे सिद्धी स्पष्ट स्टेटमेंट ने सिद्धी स्टेटमेंट ने सिद्धी पता की है बीज तो फैल के दरख्त बनता है बीज तो फैल के दरख्त बनता है ठीक है जी गुरु ग्रंथ साहब सी बीज ते गुरु ग्रंथ साहब जी ने फैल के सिखी बनना सी ठीक है पर जेड़ी अज सिखी है ये सूरज प्रकाश इहदा बीज है फैल के जो सिखी बनी है इहदी जड़ सूरज प्रकाश है मैं फिर स्टेटमेंट दोबारा दे रहा बीज फैल के दरख्त बनता है गुरु ग्रंथ साहब जी का ज्ञान फैलदा बीज गुरबाणी हुंदी गुरबाणी जदों फैलदी फिर बूटा वो सिखी होर तरह की होनी सी अज जो सिखा च सिखी है वो सूरज प्रकाश उहदा बीज है जो सूरज प्रकाश फैलिया अज वो सिखी बनी हुई है क्यों भला क्योंकि जिन्नियां तुसी साखियां सुनियां जो सुनिया है वह सूरज प्रकाश चो आया है ते गुरबाणी जिहड़ी है इहदे बारे प्रोपर ना समझाया गया ना सानू समझ आई सानू सुनाइया साखियां ते साखियां सारियां ही इदां दे ग्रंथां चो आईयां अज सिखी उह है जो सूरज प्रकाश फैल के बनी हुई है ते फैलना की चाहिदा सी गुरु ग्रंथ साहब गुरु ग्रंथ साहब जदों गुरु ग्रंथ साहब की सिखी ऐ आऊ बारे हुण साडे दसो भाई सिखां दे विच कई श्राद्ध करदे नहीं बोलो भाई करदे ने मरियां दे फुल पाउंदे ने कि नहीं पाउंदे ने पर गुरबाणी च ते लिखिया भी पाउणे नहीं गुरु ग्रंथ साहब च ते स्पष्ट लिखिया भी फुल नहीं पाउणे मरियां तों बाद भांडे मंजे बिस्तरे दीवा उह सारा कुछ करदे ने कि नहीं फुल चुगणे पिंड पत्तल मेरी किरिया दीवा पिंड पत्तल किरिया दीवा फुल हार सार पावे गुरबाणी च ते इह आउंदा कि इदां विचार करियो बह के हरी सरोवर विच मेरा पिंड पत्तल पत्तलां ते भा के लोकां नूं खवाने आ किरिया दीवा फुल सारा कुछ इहदे विच ही आ जू आखो सतनाम हुण दसो हुण जिहड़ी सिखी है उह चाहीदी सी गुरबाणी बीज हुंदा ते इदां दरख्त बण जांदा
ਪਰ ਜੋ ਅੱਜ ਸਿੱਖੀ ਦਰਖਤ ਬਣਿਆ ਹੈ ਇਹ ਸੂਰਜ ਪ੍ਰਕਾਸ਼ ਫੈਲ ਕੇ ਬਣਿਆ ਚਾਹੀਦਾ ਸੀ ਗੁਰੂ ਗ੍ਰੰਥ ਸਾਹਿਬ ਫੈਲਦੇ ਗੁਰੂ ਗ੍ਰੰਥ ਸਾਹਿਬ ਜਦੋਂ ਹੁੰਦੇ ਇਹਨਾਂ ਨੇ ਜਿਹੜੀਆਂ ਗੱਲਾਂ ਤੋਂ ਰੋਕਿਆ ਸਿੱਖ ਉਹੀ ਕਰਦੇ ਬੋਲ ਕੇ ਦੱਸੋ ਸਿੱਖ ਜਾਤ ਪਾਤ ਮੰਨਦੇ ਕਿ ਨਹੀਂ ਮੰਨਦੇ ਅੱਜ ਗੱਜ ਕੇ ਦੱਸੋ ਮੰਨਦੇ ਕਿ ਨਹੀਂ ਗੁਰੂ ਗ੍ਰੰਥ ਸਾਹਿਬ ਮੰਨਦੇ ਨੇ ਫਿਰ ਇਹ ਕਿਹੜਾ ਬੂਟਾ ਇਹ ਫੈਲਿਆ ਕੀ ਹੈ ਗੁਰੂ ਗ੍ਰੰਥ ਸਾਹਿਬ ਨਹੀਂ ਫੈਲ ਕੇ ਸਿੱਖੀ ਬਣੀ ਸਾਰਾ ਹੀ ਪੁੱਠਾ ਜਿਹੜਾ ਮਰਜ਼ੀ ਪੱਤਾ ਫੋਲ ਲਓ ਜਿਹੜੀ ਮਰਜ਼ੀ ਡਾਣੀ ਨੂੰ ਹੱਥ ਲਾ ਲਓ ਇਹ ਡਾਣੀ ਹੈ ਜਿਹੜੀ ਸੂਰਜ ਪ੍ਰਕਾਸ਼ ਚੋਂ ਨਿਕਲੀ ਹੋਈ ਹੈ ਗੁਰੂ ਗ੍ਰੰਥ ਸਾਹਿਬ ਜਿੱਥੇ ਮਰਜ਼ੀ ਗੱਲ ਕਰ ਲਓ ਸੋਚ ਕੇ ਵੇਖਿਓ ਦਿਮਾਗ ਤੇ ਵਜਨ ਪਾਇਓ ਜਾਤ ਪਾਤ ਸਿੱਖ ਮੰਨਦੇ ਨਹੀਂ ਗੁਰਬਾਣੀ ਨਹੀਂ ਮੰਨਦੀ ਪਰ ਸਿੱਖ ਤੇ ਮੰਨਦੇ ਨੇ ਗੁਰਬਾਣੀ ਕਹਿੰਦੀ ਹੈ ਦੀਵੇ ਜਾਂ ਜੋਤਾਂ ਨਹੀਂ ਲਾਉਣੀਆਂ ਸਿੱਖ ਤੇ ਲਾਉਂਦੇ ਨੇ ਗੁਰਬਾਣੀ ਕਹਿੰਦੀ ਹੈ ਫੁੱਲ ਨਹੀਂ ਪਾਉਣੇ ਸਿੱਖ ਤੇ ਪਾਉਂਦੇ ਨੇ ਗੁਰਬਾਣੀ ਕਹਿੰਦੀ ਸ਼ਰਾਧ ਨਹੀਂ ਕਰਾਉਣੇ ਸਿੱਖ ਤੇ ਕਰਦੇ ਨੇ ਗੁਰਬਾਣੀ ਕਹਿੰਦੀ ਮੋਨੀ ਬਾਬੇ ਪਖੰਡੀ ਹੁੰਦੇ ਐ ਸਿੱਖ ਤੇ ਮੰਨਦੇ ਨੇ ਇਹੋ ਜਿਹੇ ਬਾਬਿਆਂ ਨੂੰ ਗੁਰਬਾਣੀ ਕਹਿੰਦੇ ਘਰ ਬਾਰ ਛੱਡ ਕੇ ਕੋਈ ਸਾਧ ਨਹੀਂ ਬਣ ਜਾਂਦਾ ਅਸੀਂ ਕਹਿੰਦੇ ਅੱਛਾ ਘਰ ਬਾਰ ਛੱਡ ਕੇ ਸਾਧ ਬਣਦੇ ਨੇ ਇਹ ਭਲਾ ਸਾਰਾ ਕੁਝ ਦਿਮਾਗ 'ਚ ਕਿੱਥੋਂ ਆਇਆ ਬਾਬਿਆਂ ਨੇ ਦੱਸਿਆ ਤੇ ਬਾਬਿਆਂ ਨੇ ਕਿੱਥੋਂ ਪੜ ਪੜ ਦੱਸਿਆ ਗੁਰਬਾਣੀ 'ਚੋਂ ਪੜਿਆ ਨਹੀਂ ਉਹ ਜ਼ਿਆਦਾ ਪੜੇ ਸੂਰਜ ਪ੍ਰਕਾਸ਼ ਪੜੇ ਐ ਆ ਜਿਹੜੀ ਕਥਾ ਕਰਦੇ ਐ ਗੁਰਬਾਣੀ ਦੀ ਨਹੀਂ ਕਰਦੇ ਸੂਰਜ ਪ੍ਰਕਾਸ਼ ਦੀ ਕਰਦੇ ਐ ਜੋ ਸਾਨੂੰ ਦੱਸਿਆ ਉਹ ਸੂਰਜ ਪ੍ਰਕਾਸ਼ 'ਚੋਂ ਪੜ ਕੇ ਦੱਸਿਆ ਤੇ ਸਾਨੂੰ ਜੋ ਦੱਸਣਾ ਸੀ ਕਾਹਦੇ 'ਚੋਂ ਪੜ ਕੇ ਦੱਸਣਾ ਸੀ ਭਲਾ ਗੱਜ ਗੁਰੂ ਗ੍ਰੰਥ ਸਾਹਿਬ ਸਾਡਾ ਗੁਰੂ ਸੂਰਜ ਪ੍ਰਕਾਸ਼ ਨਹੀਂ ਸੰਤੋਖ ਸਿੰਘ ਨਹੀਂ ਸਾਡਾ ਗੁਰੂ ਗੁਰੂ ਨਾਨਕ ਹੈ ਉਹ ਕੀ ਕਹਿੰਦਾ ਉਹ ਦੱਸੋ ਹੁਣ ਤੁਹਾਨੂੰ ਮੈਂ ਪੁੱਛਦਾ ਗੁਰੂ ਗ੍ਰੰਥ ਸਾਹਿਬ ਤੀਰਥਾਂ ਨੂੰ ਮੰਨਦੇ ਨੇ ਬੋਲ ਗੱਜ ਕੇ ਦੱਸੋ ਮੈਂ ਤੁਹਾਨੂੰ ਹਜ਼ਾਰ ਸ਼ਬਦ ਲੱਭ ਕੇ ਦੇ ਸਕਦਾ ਵੀ ਤੀਰਥਾਂ ਤੇ ਨਹਾਉਣ ਦਾ ਕੋਈ ਫਾਇਦਾ ਨਹੀਂ ਤੀਰਥ ਗੁਰੂ ਹੈ ਤੀਰਥ ਗਿਆਨ ਹੈ ਗਿਆਨ ਤੀਰਥ ਹੈ ਗਿਆਨ ਤੀਰਥ ਹੈ ਤੁਸੀਂ ਮੈਨੂੰ ਇੱਕ ਸ਼ਬਦ ਲੱਭ ਕੇ ਵਿਖਾਓ ਜਿੱਥੇ ਲਿਖਿਆ ਹੋਵੇ ਕਿ ਬਾਹਰ ਤੀਰਥ ਹੁੰਦਾ ਮੈਂ ਤੁਹਾਨੂੰ ਹਜ਼ਾਰ ਸ਼ਬਦ ਲੱਭ ਕੇ ਵਿਖਾਓ ਗੁਰਬਾਣੀ ਤੀਰਥਾਂ ਤੇਰੀ ਬਾਣੀ ਤੀਰਥਾਂ ਨੂੰ ਟਿੱਚ ਵੀ ਨਹੀਂ ਜਾਣਦੀ ਹੁੰਦੇ ਅੱਜ ਵੇਖ ਇਸ਼ਨਾਨ ਤੇਰੇ ਨਾਮ ਤੇ ਕਹਿੰਦੇ ਨਾ ਆਪਾਂ ਪੜਿਆ ਤੇਰੀ ਬਾਣੀ ਤੀਰਥਾਂ ਨੂੰ ਟਿੱਚ ਵੀ ਨਹੀਂ ਜਾਣਦੇ ਹੁੰਦੇ ਅੱਜ ਵੇਖ ਇਸ਼ਨਾਨ ਤੇਰੇ ਨਾਮ ਹੁੰਦੇ ਕਿ ਨਹੀਂ ਇਹ ਫਿਰ ਸਿੱਖੀ ਇਹ ਜਿਹੜੀ ਟਾਣੀਆਂ ਨੇ ਇਹ ਟਾਣੀਆਂ ਇਹ ਕਿੱਥੋਂ ਨਿਕਲੀਆਂ ਇਹ ਦਰਖਤ ਕਿੱਥੋਂ ਨਿਕਲਿਆ ਸਿੱਖੀ ਕਿੱਥੋਂ ਨਿਕਲੀ ਹੈ ਆਹ ਜਿਹੜਾ ਆਹ ਜਿਹੜੀ ਸਿੱਖੀ ਹੈ ਇਹ ਸੂਰਜ ਪ੍ਰਕਾਸ਼ ਚੋਂ ਨਿਕਲੀ ਹੈ ਹੋਰ ਗ੍ਰੰਥਾਂ ਚੋਂ ਨਿਕਲੀ ਹੈ ਜੇ ਗੁਰੂ ਗ੍ਰੰਥ ਸਾਹਿਬ ਚੋਂ ਸਿੱਖੀ ਨਿਕਲਦੀ ਤੇ ਸਿੱਖੀ ਇਹੋ ਜੀ ਨਾ ਹੁੰਦੀ ਫਿਰ ਸਿੱਖੀ ਤੇ ਪੜ੍ਹੀ ਲਿਖੀ ਹੋਣੀ ਸੀ ਸਮਝਦਾਰ ਹੋਣੀ ਸੀ ਤਰਕ ਵਾਲੀ ਹੋਣੀ ਸੀ ਦਲੀਲਾਂ ਵਾਲੀ ਹੋਣੀ ਸੀ ਬੜਕ ਵਾਲੀ ਹੋਣੀ ਸੀ ਉਹ ਤੇ ਸਿੱਖੀ ਬੜੀ ਕਮਾਲ ਦੀ ਹੁੰਦੀ ਇਹੋ ਜੀ ਦੁੰਨ ਨਹੀਂ ਸੀ ਹੋਣੀ ਸਿੱਖੀ ਜਿਹੜੀ ਸਿੱਖੀ ਅੱਜ ਹੈ ਇਹੋ ਜੀ ਦੋਗਲੀ ਨਹੀਂ ਸੀ ਹੋਣੀ ਸਿੱਖੀ ਜਿਹੜੀ ਅੱਜ ਹੈ ਇਹੋ ਜੀ ਵਿਗੜੀ ਸਿੱਖੀ ਨਹੀਂ ਸੀ ਹੋਣੀ ਜਿਹੜੀ ਅੱਜ ਹੈ ਉਹ ਸਿੱਖੀ ਹੋਰ ਤਰ੍ਹਾਂ ਦੀ ਹੋਣੀ ਸੀ ਜੇ ਗੁਰੂ ਗ੍ਰੰਥ ਸਾਹਿਬ ਚੋਂ ਨਿਕਲਦੀ ਆਉਂਦੀ ਹੈ ਗੱਲ ਪਕੜ ਕੇ ਜਗ੍ਹਾ ਜਗ੍ਹਾ ਗੁਰਬਾਣੀ ਦੇ ਵਿੱਚ ਰੋਕਿਆ ਗਿਆ ਕੋਈ ਫਾਇਦਾ ਨਹੀਂ ਤੀਰਥਾਂ ਤੇ ਕਿੱਥੇ ਨਹਾਵਣ ਚੱਲੇ ਤੀਰ ਸਿੱਧਾ ਸਮਝਦੇ ਹੋ ਨਹਾਵਣ ਚੱਲੇ ਤੀਰਥੀ ਮਨ ਖੋਟੇ ਮਹਾਰਾਜ ਕਹਿੰਦੇ ਨਹਾਵਣ ਕੋ ਤੀਰਥ ਘਣੇ ਮਨ ਬੌਰਾ ਰੇ ਨਹਾਵਣ ਕੋ ਤੀਰਥ ਘਣੇ ਮਨ ਬੌਰਾ ਰੇ ਪੂਜਣ ਕੋ ਬਹੁ ਦੇਵ ਕਮਲਿਆ ਨਹਾਉਣ ਨੂੰ ਦੇਵਤੇ ਤੀਰਥ ਬਹੁਤ ਹੈ ਕਿੱਥੇ ਕਿੱਥੇ ਨਹਾਉਂਦਾ ਫਿਰੇਗਾ ਦੇਵਤੇ ਬਹੁਤ ਹੈ ਕਿਹਨੂੰ ਮਨਾਉਂਦਾ ਫਿਰੇਗਾ ਇਹ ਤੇ ਕੜਕੀਆਂ ਲੱਗੀਆਂ ਹੋਈਆਂ ਆਪਾਂ ਸ਼ਨੀਵਾਰ ਦੇ ਦੀਵਾਨ 'ਚ ਗੱਲ ਕੀਤੀ ਸੀ ਭਗਤ ਕਬੀਰ ਜੀ ਦਾ ਸ਼ਬਦ ਹੈ ਉਹ ਕਹਿੰਦੇ ਕੜਕੀਆਂ ਲਾਈਆਂ ਅਗਲਿਆਂ ਨੇ ਕੜਕੀਆਂ ਕਹਿੰਦੇ ਬਾਂਦਰ ਨੂੰ ਫੜਨ ਲਈ ਅਲੱਗ ਕੜਕੀ ਹੈ ਤੋਤੇ ਨੂੰ ਫੜਨ ਲਈ ਹੋਰ ਕੜਕੀ ਹੈ ਹਾਥੀ ਨੂੰ ਫੜਨ ਲਈ ਹੋਰ ਕੜਕੀ ਹੈ ਤਿੰਨ ਕੜਕੀਆਂ ਦਾ ਜ਼ਿਕਰ ਕੀਤਾ ਹੈ ਤਿੰਨ ਕੜਕੀਆਂ ਦਾ ਜ਼ਿਕਰ ਕਰਕੇ ਲਾਸਟ ਵਿੱਚ ਕਹਿੰਦੇ ਬੰਦੇ ਨੂੰ ਫੜਨ ਲਈ ਹੋਰ ਕੜਕੀ ਹੈ